ਅੱਜ ਆਫੀਸ਼ੀਅਲ ਤੌਰ ਤੇ ਅਸੀਂ ਸਰਵਰ ਦੇ ਪੱਲੇ ਦਾ ਆਫਿਸ ਇੱਥੇ ਖੋਲ ਰਹੇ ਹਾਂ। ਚਰਨਜੀਤ ਸਿੰਘ ਜੀ ਦੀ ਜਿੰਨੀ ਵੀ ਤਾਰੀਫ ਕੀਤੀ ਜਾਏ ਘੱਟ ਹੈ ਉਹਦੀ ਪੂਰੀ ਟੀਮ ਦੀ। ਔਰ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਸਾਡੇ ਸਾਰੇ ਡਿਸਟ੍ਰਿਕਟ ਦੇ ਸਾਡੇ ਆਫਿਸ ਹੈਗੇ ਨੇ, ਲੇਕਿਨ ਜਿੰਨਾ ਸਿਸਟਮੈਟਿਕਲੀ ਕੰਮ ਇਹ ਕਰ ਰਹੇ ਨੇ, ਚਾਹੇ ਉਹ ਪੇਪਰ ਕਾਰਵਾਈ 'ਚ ਦੇਖ ਲਓ, ਚਾਹੇ ਉਹ ਪ੍ਰੈਕਟੀਕਲੀ ਦੇਖ ਲਓ, ਇਹਨਾਂ ਦੀ ਨੱਠਭਾਈ ਦੇਖ ਲਓ। ਸੋ ਮੈਂ ਦਿਲੋਂ ਇਹਨਾਂ ਦੀ ਸ਼ਲਾਘਾ ਕਰਦਾ। ਜੋ ਇਹਨਾਂ ਨੇ ਸਕੀਮਾਂ ਸਾਨੂੰ ਦੱਸੀਆਂ ਨੇ, ਇਹਨਾਂ ਨੇ ਡਿਮਾਂਡਸ ਦੱਸੀਆਂ ਨੇ, ਉਹਦੇ ਮੁਤਾਬਕ ਮੈਂ ਕੁਛ ਜਿਹੜੀਆਂ ਅਨਾਊਂਸ ਹੋਣੀ ਕਰ ਦਿੰਦਾ। ਪੈਨਸ਼ਨ ਜਿਸ ਤਰ੍ਹਾਂ ਅੱਜ ਸਾਡੀਆਂ ਵਿਧਵਾਵਾਂ ਭੈਣਾਂ ਮਾਵਾਂ ਸਾਡੀਆਂ ਆਈਆਂ ਨੇ ਇੱਥੇ, ਸੋ ਅੱਜ ਅਸੀਂ 57 ਜਿਹੜੀਆਂ ਲੇਡੀਜ਼ ਹੈ ਇਹਨਾਂ ਨੂੰ ਪੈਨਸ਼ਨ ਦੇ ਰਹੇ ਹਾਂ। ਔਰ ਰੋਪੜ ਡਿਸਟ੍ਰਿਕਟ ਵਿੱਚ ਅਸੀਂ 200 ਜਿਹੜੀ ਪੈਨਸ਼ਨ ਇਹ ਅਪਰੂਵ ਕੀਤੀ ਹੈ, ਜਿਹਨਾਂ 57 ਅੱਜ ਦੇ ਰਹੇ ਹਾਂ। ਬਾਕੀ ਤੁਸੀਂ ਕਮੇਟੀ ਦੇਖੇਗੀ, ਟਰੱਸਟ ਦੇਖੇਗਾ ਕਿ ਇਹਨਾਂ ਨੇ ਕਿੱਥੇ ਕਿੱਥੇ ਲਾਉਣੀਆਂ ਨੇ। ਛੋਟੇ ਬੱਚਿਆਂ ਦੀ ਇਹਨਾਂ ਨੇ ਗੱਲ ਕੀਤੀ ਸੀ, ਗਰੀਬ ਫੈਮਿਲੀ 'ਚੋਂ ਜਿਹੜੇ ਨਹੀਂ ਪੜ੍ਹ ਸਕਦੇ, ਤਕਰੀਬਨ 25-26 ਬੱਚੇ ਜਿਹੜੇ ਇੱਥੇ ਆਏ ਨੇ ਅੱਜ, ਉਹਨਾਂ ਨੂੰ ਅਸੀਂ ਅਡੋਪਟ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਹੋਰ ਕਰਕੇ ਟੋਟਲ ਜਿਹੜਾ 100 ਬੱਚਾ ਅਸੀਂ ਅਡੋਪਟ ਕਰਾਂਗੇ। 100 ਬੱਚੇ ਤੁਹਾਡੇ ਕੋਲ ਲਿਸਟ ਹੈਗੀ, ਅਸੀਂ ਇਹ ਕਰਾਂਗੇ ਜੀ। ਕੈਂਪਾਂ ਦੀ ਗੱਲ ਚੱਲੀ ਹੈ, ਪਿਛਲੇ ਸਾਲ 'ਚ ਇਹਨਾਂ ਨੇ 2 ਕੈਂਪ ਲਗਾਏ ਸੀ। ਇਸ ਸਾਲ ਦੇ ਵਿੱਚ ਸਰਬ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅਸੀਂ 200 ਕੈਂਪ ਲਗਾਉਣੇ ਨੇ, ਜਿਹੜੇ ਕਿ ਪੰਜਾਬ, ਹਰਿਆਣਾ, ਹਿਮਾਚਲ, J&K, ਚੰਡੀਗੜ੍ਹ ਐਂਡ ਦਿੱਲੀ। ਸੋ ਉਹਨਾਂ ਵਿੱਚੋਂ ਜਿਹੜਾ ਤੁਹਾਡੇ ਇੱਥੇ ਜਿਹੜੇ ਕੈਂਪ ਹੈ, ਅਸੀਂ 6 ਕੈਂਪ ਜਿਹੜੇ ਤੁਹਾਨੂੰ ਅਸੀਂ ਦੇ ਰਹੇ ਹਾਂ। ਇਸ ਸਾਲ ਦੇ ਵਿੱਚ ਤੁਸੀਂ 6 ਕੈਂਪ ਲਗਾਉਣੇ ਨੇ। ਕੰਪਿਊਟਰ ਸੈਂਟਰ ਦੀ ਗੱਲ ਕਰੀਏ ਤਾਂ ਇਸ ਡਿਸਟ੍ਰਿਕਟ ਵਾਸਤੇ ਅਸੀਂ ਹੁਣ 2 ਕੰਪਿਊਟਰ ਸੈਂਟਰ ਜਿਹੜੇ ਅਸੀਂ ਖੋਲ੍ਹ ਰਹੇ ਹਾਂ। ਉਹ ਜਿੱਥੇ ਵੀ ਤੁਸੀਂ ਦੇਖੋਗੇ ਕਿੱਥੇ ਲਗਾਉਣੇ ਆ, ਅਸੀਂ ਉੱਥੇ ਆਪਣੇ ਨਾਲ ਜਗ੍ਹਾ ਸੈੱਟ ਕਰ ਲੈਣੀ ਹੈ। ਸਿਲਾਈ ਸੈਂਟਰ ਜਿਹੜੇ ਨੇ ਉਹ ਅਸੀਂ ਇਹਦੇ 5 ਖੋਲ੍ਹ ਰਹੇ ਹਾਂ, ਔਰ ਹਰ ਸਿਲਾਈ ਸੈਂਟਰ ਵਿੱਚ 10 ਮਸ਼ੀਨਾਂ ਹੋਣਗੀਆਂ, ਕੰਪਿਊਟਰ ਸੈਂਟਰ ਵਿੱਚ 5 ਕੰਪਿਊਟਰ ਹੋਣਗੇ। ਸੋ ਇਹ ਜੋ ਤੁਹਾਡੀ ਇਹਨਾਂ ਨੂੰ ਪਹਿਲਾਂ ਪੂਰਿਆ ਕਰੋ, ਇਸ ਤੋਂ ਬਾਅਦ ਅਗਰ ਕੋਈ ਸਪੈਸ਼ਲ ਡਿਮਾਂਡ ਹੁੰਦੀ ਹੈ ਤਾਂ ਅਸੀਂ ਫਿਰ ਵੀ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਪਾਲਕੀ ਸਾਹਿਬ ਦੀ ਗੱਲ ਕੀਤੀ, ਪਾਲਕੀ ਸਾਹਿਬ ਲਿਜਾਣ ਵਾਸਤੇ, ਸੋ ਉਹ ਵਾਕਈ ਠੀਕ ਹੈ ਕਿਉਂਕਿ ਅਸੀਂ ਪੂਰੀ ਮਰਿਆਦਾ ਵਿੱਚ ਛੱਡਿਆ ਸੀ। ਅਸੀਂ ਆਪਣੇ ਘਰ ਵੀ ਲੈਂਦੇ ਹਾਂ ਅਤੇ ਇਸੇ ਤਰ੍ਹਾਂ ਹੀ ਚੱਲ ਜਾਂਦੇ ਹਾਂ, ਪੈਰ ਧੋ ਕੇ ਨਹੀਂ ਪੈਂਦੇ, ਕੁਛ ਨਹੀਂ, ਅਸੀਂ ਕਰਦੇ ਹਾਂ ਅਸੀਂ ਆਪ ਵੀ, ਇਹ ਸਾਰੀਆਂ ਗੱਲੀਆਂ ਸਾਡੇ ਤੋਂ ਵੀ ਹੁੰਦੀਆਂ ਨੇ। ਸੋ ਇਹਨਾਂ ਨੇ ਮੈਨੂੰ ਹੁਣੀ ਅਜੇ ਦਿੱਤੀ ਸੀ, ਇਹ ਕੋਟੇਸ਼ਨ ਵੀ ਆ ਗਈ, ਸਭ ਕੁਛ ਆ ਗਿਆ, ਉਹ ਮੈਂ ਪ੍ਰਵਾਨਗੀ ਦਿੰਦਾ, ਤੁਸੀਂ ਮੈਂ ਤੁਸੀਂ ਪਰਚੇਜ਼ ਕਰ ਲਓ, ਲੇਕਿਨ ਉਹਨੂੰ ਬਣਾਇਓ ਬੜੇ ਹਿਸਾਬ ਨਾਲ ਕਿ ਜਿਹੜੇ ਮਹਾਰਾਜ ਦੇ ਸਰੂਪ ਨੂੰ ਅਸੀਂ ਬੜੇ ਹੀ ਆਦਰ ਸਨਮਾਨ ਨਾਲ ਲਿਜਾ ਸਕੀਏ। ਆਰ ਓ ਸਿਸਟਮ ਦੀ ਗੱਲ ਆਈ ਹੈ, ਹੁਣ ਤੱਕ ਅਸੀਂ ਤਕਰੀਬਨ 80 ਸਕੂਲਾਂ ਵਿੱਚ ਜਿਹੜੇ ਆਰ ਓ ਲਵਾ ਚੁੱਕੇ ਹਾਂ ਪੰਜਾਬ ਦੇ ਵਿੱਚ। ਰੋਪੜ ਡਿਸਟ੍ਰਿਕਟ ਨੂੰ ਤੁਹਾਨੂੰ ਮੈਂ 10 ਸਕੂਲਾਂ ਨੂੰ ਦੇ ਰਿਹਾ, 10 ਆਰ ਓ ਤੁਹਾਨੂੰ ਦੇ ਰਿਹਾ। ਇਸ ਤੋਂ ਬਾਅਦ ਗਰੀਬੀ ਤਾਂ ਸਾਰੇ ਪੰਜਾਬ ਵਿੱਚ ਹੀ ਹੈ, ਮੇਰੇ ਲਈ ਸਾਰਾ ਇਹ ਪੰਜਾਬ, ਪੂਰਾ ਪੰਜਾਬ, ਹਰਿਆਣਾ, ਹਿਮਾਚਲ ਸਾਰਾ ਮੇਰੇ ਲਈ ਆਪਣਾ। ਸਰਬ ਦੇ ਭਲੇ ਦਾ ਮਤਲਬ ਹੀ ਹੈ ਕਿ ਸਾਰਿਆਂ ਦਾ ਭਲਾ। ਸੋ ਮੈਂ ਕਦੀ ਅੱਜ ਤੱਕ ਮਤਭੇਦ ਨਹੀਂ ਰੱਖਿਆ। ਸੋ ਜੋ ਜੋ ਮੈਂ ਜਿੰਨੇ ਕੰਪਿਊਟਰ ਸੈਂਟਰ, ਜਿੰਨੇ ਸਿਲਾਈ ਸੈਂਟਰ, ਜਿੰਨੇ ਸਾਰੇ ਡਿਸਟ੍ਰਿਕਟ ਨੂੰ ਦੇ ਰਿਹਾ, ਮੈਂ ਉਹੀ ਰੋਪੜ ਨੂੰ ਵੀ ਨਾਲ ਹੀ ਦੇ ਰਿਹਾ। ਰੋਪੜ ਅਸੀਂ ਪਿੱਛੇ ਨਹੀਂ ਰੱਖ ਰਹੇ ਕਿਸੇ ਪਾਸੋਂ ਵੀ। ਮੈਰਿਜਸ ਦੀ ਗੱਲ ਚੱਲੀਏ ਤਾਂ ਤੁਸੀਂ ਥੋੜ੍ਹੀ ਮਿਹਨਤ ਕਰਨੀ ਪਏਗੀ, ਉਹੀ ਲੋੜਵੰਦ ਲੜਕੀ ਦੇਖਣੀ ਹੈ, ਰਿਸ਼ਤੇ ਆਪਣੇ ਆਪ ਲੱਭਣ, ਸਾਡੇ ਉਹ ਪੂਰੇ ਐਫੀਡੈਵਿਟ, ਸਾਡੇ ਪੇਪਰ ਸਾਰੇ ਬਣੇ ਹੋਏ ਨੇ, ਅਤੇ 100 ਲੜਕੀ ਦੀ ਮੈਰਿਜ ਤੁਹਾਡੀ ਰੋਪੜ ਡਿਸਟ੍ਰਿਕਟ ਦੇ ਵਿੱਚ ਅਸੀਂ ਅਪਰੂਵ ਕਰ ਰਹੇ ਹਾਂ। ਹਾਇਰ ਸਟੱਡੀ ਦੇ ਬੱਚਿਆਂ ਦੀ ਗੱਲ ਕਰੀਏ, ਜਿਸ ਤਰ੍ਹਾਂ ਹੁਣ ਦੱਸਿਆ ਕਿ ਕਾਲਜ ਤੋਂ ਲੜਕੀ ਆਈ ਹੈ ਕੋਈ, 10 ਬੱਚੇ ਅਸੀਂ ਹਾਇਰ ਸਟੱਡੀ ਦੇ ਲਵਾਂਗੇ ਜਿਹੜੇ ਕਿ ਮੈਰਿਟ 'ਚ ਆਏ ਹੋਣ ਔਰ ਗਰੀਬ ਪਰਿਵਾਰ ਦੇ ਹੋਣ। ਇੰਸ਼ੋਰੈਂਸ ਦੀ ਗੱਲ ਕੀਤੀ ਗਈ ਸੀ, ਉਹ ਵਾਕਈ ਤੁਹਾਡੀ ਗੱਲ ਠੀਕ ਹੈ, ਅਸੀਂ ਰੋਪੜ, ਤੁਸੀਂ ਸਾਨੂੰ ਇੱਕ ਅੱਛਾ ਆਈਡੀਆ ਦਿੱਤਾ ਇਹ ਇੰਸ਼ੋਰੈਂਸ ਦਾ, ਕਿਉਂਕਿ ਜ਼ਿਆਦਾ ਐਕਸਪੈਂਸ ਨਹੀਂ ਹੈਗਾ ਦਿੱਤੇ। ਤੋ 50,000 ਦੀ ਇੰਸ਼ੋਰੈਂਸ ਜਿਹੜੀ ਹੈ, ਜਿਹਨੂੰ ਅਸੀਂ ਵਿਡੋ ਨੂੰ ਪੈਨਸ਼ਨ ਲਗਾ ਰਹੇ ਹਾਂ, ਇਹ ਮੈਂ ਇਕੱਲਾ ਰੋਪੜ ਡਿਸਟ੍ਰਿਕਟ ਹੀ ਨਹੀਂ, ਇਹ ਮੈਂ ਸਾਰੇ ਪੰਜਾਬ 'ਚ ਹੀ ਲਾਗੂ ਕਰ ਰਿਹਾ। ਸਾਡੀਆਂ ਜਿਹੜੀਆਂ ਹੁਣ ਤੱਕ ਸਾਡੀਆਂ ਤਕਰੀਬਨ 2750 ਦੇ ਕਰੀਬ ਸਾਡੀ ਜਿਹੜੀਆਂ ਪੈਨਸ਼ਨ ਲੱਗ ਚੁੱਕੀ ਹੈ ਵਿਡੋਜ਼ ਨੂੰ, ਔਰ ਸਾਡਾ ਇਸ ਸਾਲ ਦਾ ਜਿਹੜਾ ਬਜਟ ਹੈਗਾ, ਅਸੀਂ ਇਹਨੂੰ ਲਿਜਾ ਕੇ ਅਤੇ 7,000 ਤੱਕ ਅਸੀਂ ਲੈ ਕੇ ਜਾਣਾ। ਇੰਸ਼ੋਰੈਂਸ ਹੈਗੀ ਇਹਨਾਂ ਦੀ 50,000 ਦੀ, ਉਹ ਅਸੀਂ ਸਾਰਿਆਂ ਦੀ ਕਰਾਵਾਂਗੇ। ਇੱਕ ਤੁਸੀਂ ਮੰਗਿਆ ਤਾਂ ਖੈਰ ਨਹੀਂ ਹੈ ਮੇਰੇ ਤੋਂ, ਲੇਕਿਨ ਮੈਂ ਆਪਣੇ ਵੱਲੋਂ ਤੁਹਾਨੂੰ ਇੱਕ ਹੋਰ ਚੀਜ਼ ਦੇਣੀ ਚਾਹ ਰਿਹਾ। ਕੱਲ੍ਹ ਅਸੀਂ ਮਲੇਰਕੋਟਲੇ 'ਚ ਡੈਲਸਸ ਦਾ ਇੱਕ ਯੂਨਿਟ ਦੇਖ ਆਏ ਹਾਂ, ਕਿਉਂਕਿ ਡੈਲਸਸ ਦੇਖਿਆ ਤੁਸੀਂ ਵੀ, ਜਿਸ ਤਰ੍ਹਾਂ ਬਾਹਰੋਂ ਡਾਕਟਰ ਨੂੰ ਕਰਾਉਂਦੇ ਹਾਂ ਤਾਂ ਤਕਰੀਬਨ 2,000-2,500-3,000 ਰੁਪਇਆ ਖਰਚਾ ਆਉਂਦਾ ਇੱਕ ਵਾਰੀ ਦਾ, ਔਰ ਉਹ ਇਕੱਲਾ ਇੱਕ ਵਾਰ ਨਹੀਂ ਕਰਾਉਣਾ ਹੁੰਦਾ, ਉਸ ਮਰੀਜ਼ ਨੂੰ ਘੱਟੋ ਘੱਟ ਮਹੀਨੇ ਵਿੱਚ 3 ਵਾਰੀ, ਮਹੀਨੇ 'ਚ 4 ਵਾਰੀ ਵੀ ਕਰਾਉਣਾ ਪੈਂਦਾ। ਸੋ ਅਗਰ ਉਸ ਗਰੀਬ ਬੰਦੇ ਨੂੰ ਅਗਰ ਅਸੀਂ ਉਹ 2,500-2,500 ਵੀ ਦੇਗਾ, 4 ਵਾਰੀ ਕਰਾਉਣਾ ਪਏ, ਤਾਂ 10,000 ਰੁਪਏ ਦਾ ਖਰਚਾ ਉਹਦਾ ਹਰ ਮਹੀਨੇ ਦਾ, ਜੋ ਕਿ ਬਹੁਤ ਮੁਸ਼ਕਲ ਹੈ। ਇਸ ਲਈ ਅਸੀਂ ਮਲੇਰਕੋਟਲੇ ਖੋਲ੍ਹ ਆਇਆ, ਇੱਕ ਕਰਨਾਲ ਵੀ ਅਸੀਂ ਖੋਲ੍ਹ ਰਹੇ ਹਾਂ, ਪੰਜਾਬ ਦੇ ਵਿੱਚ ਮੈਂ 10 ਸੈਂਟਰ ਖੋਲ੍ਹ ਰਿਹਾ, ਸਰਬ ਦਾ ਭਲਾ ਡੈਲਸਿਸ ਸੈਂਟਰ। ਸੋ ਇੱਕ ਸੈਂਟਰ ਮੈਂ ਰੋਪੜ ਨੂੰ ਵੀ ਖੋਲ੍ਹਾਂਗਾ। ਬਲੱਡ ਕੈਂਪ ਦੀ ਗੱਲ ਕੀਤੀ, ਮੈਨੂੰ ਹੁਣੇ ਨਵਾਂ ਸ਼ਹਿਰ ਤੋਂ ਆਏ ਨੇ ਸਰਦਾਰ ਸਾਹਿਬ, ਦੱਸ ਰਹੇ ਸੀ ਉਹਨਾਂ ਦਾ ਸੈਂਟਰ ਹੈਗਾ, ਅਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਤੁਸੀਂ ਬਲੱਡ ਸੈਂਟਰ ਲਾਓ, ਲੇਕਿਨ ਕਾਨੂੰਨ ਦੇ ਵਿੱਚ ਰਹਿ ਕੇ।
ਆਪਾਂ ਗਲਤ ਕੋਈ ਕੰਮ ਨਹੀਂ ਕਰਨਾ ਜਿੰਨੇ ਹੁਣ ਤੱਕ ਅਸੀਂ ਸਰਬਤ ਦੇ ਭਲੇ ਦੇ ਕੰਮ ਕਰੇ ਆ ਰਹੇ ਹਾਂ ਸਾਰੇ ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਕਰ ਰਹੇ ਹਾਂ ਸਰਬਤ ਦੇ ਭਲੇ ਵੱਲੋਂ ਮੈਂ ਪੂਰੀ ਤੁਹਾਨੂੰ ਤਸੱਲੀ ਦਿੰਦਾ ਪੂਰਾ ਤੁਹਾਨੂੰ ਮੈਂ ਵਾਅਦਾ ਕਰਦਾ ਕਿ ਇਹੋ ਜਿਹੇ ਕੰਮ ਸਾਰੇ ਕਰਦੇ ਰਹਾਂਗੇ ਬਾਕੀ ਹੈ ਕਿ ਮੈਂ ਇੱਥੇ ਨਹੀਂ ਹਾਂ ਅਤੇ ਤੁਸੀਂ ਜਾਣਦੇ ਹੋ ਸਾਡੇ ਮਲਵਾ ਜੋ ਹੁੰਦੇ ਸਾਡੇ ਜਿਹੜੇ ਪ੍ਰਧਾਨ ਜੀ ਹੈਗੇ ਨੇ ਸਰਜੱਸਾ ਸਿੰਘ ਜੀ ਇਹਨਾਂ ਨੂੰ ਤੁਸੀਂ ਕਿਸੇ ਟਾਈਮ ਵੀ ਕੰਟੈਕਟ ਕਰ ਸਕਦੇ ਹੋ ਰਿਟਾਇਰਮੈਂਟ ਤੋਂ ਬਾਅਦ ਇਹ ਫੁੱਲ ਟਾਈਮ ਜਿਹੜੇ ਨੇ ਉਹ ਸਰਬਤ ਦੇ ਭਲਾ ਟਰੱਸਟ ਨਾਲ ਹੀ ਜੁੜੇ ਹੋਏ ਨੇ ਸੋ ਇੰਨਾ ਹੀ ਕਹਿੰਦਾ ਹੋਇਆ ਫਿਰ ਮੈਂ ਅੱਜ ਜਿਹੜਾ ਦਫ਼ਤਰ ਖੋਲ੍ਹਿਆ ਗਿਆ ਇਹਦੇ ਲਈ ਸਾਰਿਆਂ ਨੂੰ ਸਾਰੀ ਟੀਮ ਨੂੰ ਇਲਾਕੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹੀ ਕਹਾਂਗਾ ਕਿ ਟਰੱਸਟ ਦੇ ਮੈਂਬਰਾਂ ਨੂੰ ਕਿ ਤੁਸੀਂ ਇਹਦਾ ਪੈਸਾ ਸਾਡਾ ਹੱਕ ਦੀ ਕਮਾਈ ਹੈ ਇਹ ਸਾਡਾ ਕੋਈ ਦੋ ਨੰਬਰ ਦਾ ਪੈਸਾ ਨਹੀਂ ਹੈ ਸਾਰੀ ਵਾਈਟ ਹੈ ਸਾਡਾ ਔਰ ਇਹਨੂੰ ਬਿਲਕੁਲ ਸਹੀ ਜਗ੍ਹਾ 'ਤੇ ਲਗਾਓ ਦਾਨ ਉਹੀ ਹੈ ਜਿਹੜਾ ਕਿ ਸਹੀ ਜਗ੍ਹਾ ਪਹੁੰਚ ਜਾਵੇ